सुमेध सैनी ते मुहम्मद मुस्तफा दे नाम बोल दे काले कारनामे। सत श्री अकाल जी, दा खालस टीवी देखने वाले साढ़े सारे दर्शकों का स्वागत है। प्राइम टाइम दे नाल मैं हरशरण कौर, अज प्राइम टाइम दे विच गल करांगे उन्हां दो पुलिस अफसरां दी जिहड़े हुण अपने अहुदियां तों रिटायर तां हो चुके ने पर हाले भी चर्चा दे विच रहिंदे ने, सुरखियां दे विच रहिंदे ने। सब तों पहली खबर है जिहड़ी उह सुमेध सैनी दे नाल जुड़ी हुई है। पंजाब दा साबका मुख पुलिस अफसर जां कह दईए कि साबका पुलिस मुखी, सब तों वड्डा जिहड़ा पुलिस अफसर हुंदा है उसनूं DGP कहा जांदा है। पंजाब दा साबका DGP सुमेध सैनी नूं अंतरिम अगाऊं जमानत पंजाब हरियाणा हाईकोर्ट ने दे दित्ती है। भ्रिष्टाचार दे मामले दे विच, आमदन तों वध जायदाद रखण दे मामले दे विच पिछले दिनी विजिलेंस ने केस दायर कीता सी। लभ्या वी बहुत पर सुमेध सैनी नूं लभ नहीं सकी अज तक पुलिस। पहला बलवंत सिंह मुल्तानी केस भी थानू याद होना है, अगवा ते कतल दा केस जिहड़ा के 30 साल पुराना केस हुण हो चुक्या है। उस पुराने केस दे विच आखिरकार सुमेध सैनी कानून दी कड़िक्की दे विच तां फस गया, पर जेल दीआं सलाखां दे पिछे कानून भेजूगा जां नहीं, इह पीड़ित परिवार ने जिहड़े उड़ीक ही रहे ने जिन्हां ने अपना जवान पुत गवाया सी। सो ताज़ा मामले दे विच जस्टिस अवनीश चिंगन ने पटीशनर ते सूबे दी तरफों दलीलां सुनने तों बाद जमानत दे हुक्म ने जिहड़े उह दे दित्ते ने। सैनी ने सीनियर वकील APS दियोल अते वकील हिम्मत सिंह दियोल दे राहीं मोहाली अदालत दे वल्लों अपनी अगाऊं जमानत अर्जी रद्द करन दे 2 दिन बाद हाईकोर्ट दा दरवाजा खड़काया सी। मोहाली अदालत पहला भी जिहड़ा केस सीगा बलवंत सिंह मुल्तानी दा, उदों मोहाली अदालत ने सुमेध सैनी की अर्जी खारिज की सी, हाईकोर्ट ने भी खारिज की सी। उस तो बाद सैनी नू सुप्रीम कोर्ट ने राहत दे दिती सी, यानी कि हेठली अदालत नहीं दिंदी तां उतली अदालत दे दिंदी है, जे उतली अदालत भी रद्द कर दिंदी है जमानत अर्जी तां उस तो भी उपरली अदालत, सिखरली अदालत जिहनू कहा जांदा है सुप्रीम कोर्ट ऑफ इंडिया, उस दे वल्लों राहत सुमेध सैनी नू हमेशा मिलती रही है। तुहानू दस दिंदे हां सैनी दे खिलाफ किन्ने केस ने। बलवंत सिंह मुल्तानी कतल केस, JEE दा जूनियर इंजीनियर एक सिख नौजवान सीगा जिसनों 30 साल पहला सुमेध सैनी दे वल्लों मार दिता गया सी। ये दोष लगे ने सुमेध सैनी दे, पर हाले तक 30 सालों बाद भी पीड़ित परिवार नूं इंसाफ नहीं मिलिया। एक 24 साल पुराना ट्रिपल मर्डर केस है लुधियाने दा, एक हुण बैबल कलां गोली कांड दा जिहड़ा केस है उह वी सैनी दे सिर ते लटक रहा है, ते हुण नवां जिहड़ा केस है आमदन तों वध जायदाद रखण दा केस। पर बड़ी हैरानी दी गल है कि साबका पुलिस अफसर नूं हाले तक जेल नहीं नसीब हुई, क्योंकि कोई भी केस है जिहड़ा उह तण पत्तण हाले नहीं लग्या है। गिरफ्तारी करके पुलिस ने पुछगिछ करन दा कई वारी तर्क दिता है, पर गिरफ्तार करन तक पहुंचिया ही नहीं जांदा पुलिस तों, क्योंकि अदालतां पहलां ही सैनी नूं राहत दे दिंदियां ने, ते कदे अदालतां इह कह दिंदियां ने कि सुमेध सैनी नूं जे गिरफ्तार करना है तां उहनूं 1 हफ्ता पहलां सूचित करो। इहदा की मतलब बनता है, जे आपां बिल्कुल ही अपनी एक निक्की जी सोच दे नाल भी सोच लीए तां अदालतां दे वल्लों 1 हफ्ते की जिहड़ी मोहलत दित्ती जाणी, यानी कि पहलां पुलिस सुमेध सैनी नूं जां कोई भी मुलजम है उहनूं पहलां इतलाह देऊगी कि असीं तैनूं गिरफ़्तार करना है 1 हफ्ता तेरे कोल, यानी कि 1 हफ्ते दे विच विच तूं अपना जिहड़ा प्रबंध करना है कर लै, जिथे लुकना है लुक जा, जिहड़ी अदालत च जाणा जा, ते उस तों बाद असीं फिर देखदे हां तेरे नाल लुकण मिचीए जिहड़ी उह खेडांगे, तूं मिलदा सानूं कि नहीं मिलदा। इहदा मतलब इही बणदा हैगा जिहड़ी राहत है। हुण जिहड़ी अज जमानत मिली है, जिहड़ी अंतरिम जमानत अंतरिम अगाऊं जमानत मिली है सुमेध सैनी नूं, उह वी इक वड्डी राहत जिहड़ी उह दसी जा रही है। अगे बुलेटिन दे विच असीं तुहानूं सुणावांगे KPS गिल द बुचर ऑफ पंजाब किताब दे लेखक सरबजीत सिंह घुमाण दे नाल कीती गई गल्लबात, जिन्हां नूं लगदा है कि इन्हां अदालतां ने खास करके भारतीय अदालतां दे विच अजिहे पुलिस अफसरां नूं बिल्कुल भी सज़ा नहीं मिलण वाली, ना इत्थे KPS गिल नूं सज़ा मिली, ना सुमेध सैनी नूं मिलनी है, ते ना ही किसी होर पुलिस अफसर नूं इस भारतीय स्टेट ने जिहड़ा हैगा सज़ा दे के पीड़ित सिखां नूं इंसाफ दवाउणा है। कहिंदे होर केसां च भावें जिन्ना मर्जी अदालतां दे विच इन्हां नूं घड़ीसिया जावे, पर सिखां दे नाल जुड़े जिहड़े मामले हैगे ने उहनां दे विच अदालतां कदे भी अजिहे पुलिस अफसरां नूं नहीं सज़ा देणगियां जिन्हां नूं सरकारां ने जिहड़ियां उह आप पालदियां ने ते आप ही बचाउंदियां ने। दूजी जिहड़ी अहम खबर है, अहम जानकारी है, उह भी पंजाब दे साबका DGP दे नाल जुड़ी हुई है। मुहम्मद मुस्तफा इन्हां दा नाम है, सिर्फ ये DGP दे अहुदे तो ही रिटायर नहीं हुए, बल्कि पंजाब दी कैबिनेट मंत्री मौजूदा कैबिनेट मंत्री रज़िया सुल्ताना दे वी पति ने।
ਆਪਣੇ ਅਹੁਦੇ ਤੋਂ ਭਾਵੇਂ ਇਹ ਜਿਹੜਾ ਰਿਟਾਇਰ ਹੋ ਚੁੱਕੇ ਨੇ ਪਰ ਇਹ ਹੋਰ ਵੀ ਕੋਈ ਕੰਮ ਨਹੀਂ ਕਰਨਾ ਚਾਹੁੰਦੇ ਕਿਉਂਕਿ ਜਿਵੇਂ ਇਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਜਵਾਬ ਦਿੱਤਾ ਹੈ ਸ਼ਾਇਦ ਸਿੱਧੂ ਸਾਹਿਬ ਨੇ ਸੋਚਿਆ ਨਹੀਂ ਹੋਣਾ ਨਵਜੋਤ ਸਿੰਘ ਸਿੱਧੂ ਨੇ ਸੋਚਿਆ ਹੋਣਾ ਕਿ ਵਿਹਲੇ ਬੈਠੇ ਨੇ ਕੋਈ ਕੰਮ ਲੈ ਲਈਏ ਸਲਾਹ ਹੀ ਲੈ ਲਈਏ ਪੰਜਾਬ ਦੇ ਲੋਕਾਂ ਦਾ ਸ਼ਾਇਦ ਭਲਾ ਹੀ ਹੋ ਜੂ ਪਰ ਸਰਬਜੀਤ ਸਿੰਘ ਘੁਮਾਣ ਕਹਿੰਦੇ ਨੇ ਕਿ ਇਹਨਾਂ ਨੇ ਪੰਜਾਬ ਦਾ ਭਲਾ ਨਹੀਂ ਕੀਤਾ ਬਲਕਿ ਪੰਜਾਬ ਦੇ ਨੌਜਵਾਨਾਂ ਦਾ ਲਹੂ ਵਹਾਇਆ ਹੈ ਅੱਗੇ ਉਹ ਦੱਸਣਗੇ ਆਪਾਂ ਨੂੰ ਸੋ ਮੁਹੰਮਦ ਮੁਸਤਫਾ ਨੇ ਨਵਜੋਤ ਸਿੰਘ ਸਿੱਧੂ ਨੂੰ ਸਲਾਹਕਾਰ ਬਣਨ ਤੋਂ ਸਲਾਹਕਾਰ ਨਾ ਬਣਨ ਤੋਂ ਇਹ ਕਹਿ ਕੇ ਇਨਕਾਰ ਕਰ ਦਿੱਤਾ ਹੈ ਕਿ ਮੈਂ ਕਿਸੇ ਵੀ ਸਿਆਸੀ ਅਹੁਦੇ 'ਤੇ ਕੰਮ ਨਹੀਂ ਕਰ ਸਕਦਾ ਪਰ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਦੀ ਪਤਨੀ ਇੱਕ ਵੱਡੀ ਸਿਆਸਤਦਾਨ ਹੈ ਰਜ਼ੀਆ ਸੁਲਤਾਨਾ ਕੈਬਨਿਟ ਮੰਤਰੀ ਦੇ ਅਹੁਦੇ 'ਤੇ ਹੈ ਅਤੇ ਮੁਸਤਫਾ ਸਾਹਿਬ ਕਹਿ ਰਹੇ ਨੇ ਕਿ ਮੈਂ ਕਿਸੇ ਸਿਆਸੀ ਅਹੁਦੇ 'ਤੇ ਕੰਮ ਨਹੀਂ ਕਰਨਾ ਚਾਹੁੰਦਾ ਖੈਰ ਆਪਣੀ ਆਪਣੀ ਜਿਹੜੀ ਵੱਖਰੀ ਇੱਕ ਇੱਛਾ ਵੀ ਹੋ ਸਕਦੀ ਹੈ ਨਵਜੋਤ ਸਿੰਘ ਸਿੱਧੂ ਨੇ ਇੱਕ ਦਿਨ ਪਹਿਲਾਂ ਹੀ 4 ਸਲਾਹਕਾਰ ਆਪਣੇ ਨਿਯੁਕਤ ਕੀਤੇ ਜਿਨ੍ਹਾਂ ਦੇ ਵਿੱਚ ਮੁਹੰਮਦ ਮੁਸਤਫਾ ਦਾ ਨਾਮ ਸੀ ਅਤੇ ਸਿੱਧੂ ਨੂੰ ਝਟਕਾ ਤਾਂ ਬਹੁਤ ਵੱਡਾ ਲੱਗਿਆ ਹੋਣਾ ਕਿਉਂਕਿ ਇੱਕ ਇਨਸਲਟ ਵੀ ਹੁੰਦੀ ਹੈ ਇੱਕ ਹੇਠੀ ਵੀ ਹੁੰਦੀ ਹੈ ਕਿ ਤੁਸੀਂ ਕਿਸੇ ਦਾ ਨਾਮ ਜਨਤਕ ਤੌਰ 'ਤੇ ਅਨਾਊਂਸ ਕਰ ਰਹੇ ਹੋ ਅਤੇ ਉਹ ਬੰਦਾ ਤੁਹਾਨੂੰ ਜਨਤਕ ਤੌਰ 'ਤੇ ਮਨ੍ਹਾ ਕਰ ਦੇਵੇ ਤਾਂ ਇਹਦੇ ਵਿੱਚ ਇੱਕ ਜਿਹੜੀ ਵੱਡਾ ਝਟਕਾ ਜਿਹੜਾ ਜ਼ਰੂਰ ਲੱਗਦਾ ਹੈ ਡਾਕਟਰ ਪਿਆਰੇ ਲਾਲ ਗਰਗ ਨੂੰ ਵੀ ਸਿੱਧੂ ਨੇ ਆਪਣਾ ਸਲਾਹਕਾਰ ਨਿਯੁਕਤ ਕੀਤਾ ਹੈ ਅਤੇ ਡਾਕਟਰ ਪਿਆਰੇ ਲਾਲ ਗਰਗ ਨੇ ਜਿਹੜੇ ਉਹ ਪਿੰਡ ਬਚਾਓ ਪੰਜਾਬ ਬਚਾਓ ਜਥੇਬੰਦੀ ਦੇ ਨਾਲ ਇਸ ਵਕਤ ਕੰਮ ਕਰ ਰਹੇ ਨੇ ਲੋਕ ਭਲਾਈ ਦੇ ਕੰਮ ਕਰਦੇ ਨੇ ਅਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਉਹ ਚਿੰਤਿਤ ਰਹਿੰਦੇ ਨੇ ਅਤੇ ਬਾਬਾ ਫਰੀਦ ਮੈਡੀਕਲ ਜਿਹੜੀ ਯੂਨੀਵਰਸਿਟੀ ਹੈ ਉਸ ਦੇ ਵਾਈਸ ਚਾਂਸਲਰ ਉਹ ਰਹੇ ਨੇ ਸੋ ਉਹਨਾਂ ਨੇ ਵੀ ਕਿਹਾ ਹੈਗਾ ਜਿਹੜੇ ਆਪਣੇ ਪਿਆਰੇ ਲਾਲ ਗਰਗ ਨੇ ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਬੇਦਾਗ ਸ਼ਖਸੀਅਤ ਨੇ ਮੁੱਦਿਆਂ ਦੀ ਨੀਤੀ ਉੱਤੇ ਚੱਲ ਰਹੇ ਨੇ ਪਰ ਮੈਂ ਨਾ ਤਾਂ ਕਾਂਗਰਸੀ ਬਣਾਂਗਾ ਨਾ ਹੀ ਕੋਈ ਅਹੁਦਾ ਲਵਾਂਗਾ ਨਾ ਹੀ ਕਿਸੇ ਦਫ਼ਤਰ ਦੇ ਵਿੱਚ ਬੈਠੂੰਗਾ ਜਦੋਂ ਵੀ ਨਵਜੋਤ ਸਿੰਘ ਸਿੱਧੂ ਮੇਰੀ ਸਲਾਹ ਮੰਗਣਗੇ ਜਾਂ ਸਲਾਹਕਾਰਾਂ ਦੀ ਬੈਠਕ ਬੁਲਾਉਣਗੇ ਉਦੋਂ ਮੈਂ ਸਲਾਹ ਦੇਣ ਦੇ ਲਈ ਜ਼ਰੂਰ ਜਾਵਾਂਗਾ ਅਦਰਵਾਈਜ਼ ਮੈਂ ਕੋਈ ਕਾਂਗਰਸੀ ਨਹੀਂ ਬਣ ਗਿਆ ਇਸ ਦੇ ਨਾਲ ਹੀ ਦੋ ਹੋਰ ਜਿਹੜੇ ਸਲਾਹਕਾਰ ਲਾਏ ਨੇ ਉਹਨਾਂ ਦੇ ਨਾਮ ਮਾਲਵਿੰਦਰ ਸਿੰਘ ਮਾਲੀ ਇਹ SGPC ਦੇ ਸਾਬਕਾ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌੜਾ ਦੇ ਕਾਫੀ ਨਜ਼ਦੀਕੀ ਰਹੇ ਨੇ ਉਹਨਾਂ ਦੇ ਮੀਡੀਆ ਸਲਾਹਕਾਰ ਵੀ ਰਹੇ ਨੇ ਇਹ ਰਿਟਾਇਰਡ ਸਰਕਾਰੀ ਅਧਿਆਪਕ ਹੈਗੇ ਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਮੁੱਦੇ ਚੱਕਦੇ ਰਹਿੰਦੇ ਨੇ ਸੋਸ਼ਲ ਮੀਡੀਆ ਦੇ ਉੱਤੇ ਨਵਜੋਤ ਸਿੰਘ ਸਿੱਧੂ ਦਾ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਪੱਖ ਲਿਆ ਹੈ ਅਤੇ ਚੌਥੇ ਜਿਹੜੇ ਹੈਗੇ ਨੇ ਡਾਕਟਰ ਅਮਰ ਸਿੰਘ ਕਾਂਗਰਸ ਦੇ ਲੋਕ ਸਭਾ ਮੈਂਬਰ ਹੈਗੇ ਨੇ ਸਾਬਕਾ ਅਫਸਰ ਨੇ ਯਾਨੀ ਕਿ XIAS ਆਫਿਸਰ ਨੇ ਮੱਧ ਪ੍ਰਦੇਸ਼ ਦੇ CM ਦੇ ਮੁੱਖ ਸਕੱਤਰ ਰਹਿ ਚੁੱਕੇ ਨੇ ਅਤੇ ਇਹ ਡਾਕਟਰ ਅਮਰ ਸਿੰਘ ਜਿਨ੍ਹਾਂ ਨੇ ਨਵਜੋਤ ਸਿੰਘ ਸਿੱਧੂ ਦੇ ਸਲਾਹਕਾਰ ਬਣਨ ਦੀ ਪੇਸ਼ਕਸ਼ ਹੈ ਜਿਹੜੀ ਉਹ ਕਬੂਲ ਲਈ ਹੈ ਸੋ ਆਪਾਂ ਗੱਲ ਕਰ ਰਹੇ ਸੀ ਸੁਮੇਧ ਸੈਣੀ ਅਤੇ ਮੁਹੰਮਦ ਮੁਸਤਫਾ ਦੀ ਮੁਹੰਮਦ ਮੁਸਤਫਾ ਨੇ ਜਦੋਂ ਇਨਕਾਰ ਕਰ ਦਿੱਤਾ ਨਵਜੋਤ ਸਿੰਘ ਸਿੱਧੂ ਨੂੰ ਸਲਾਹਕਾਰ ਬਣਨ ਦੀ ਪੇਸ਼ਕਸ਼ ਠੁਕਰਾ ਦਿੱਤੀ ਹੈ ਉਸ ਤੋਂ ਬਾਅਦ KPS ਗਿੱਲ ਦ ਬੁੱਚੜ ਆਫ ਪੰਜਾਬ ਕਿਤਾਬ ਦੇ ਲੇਖਕ ਸਰਬਜੀਤ ਸਿੰਘ ਘੁਮਾਣ ਜਿਹੜੇ ਸਿੱਖ ਸੰਘਰਸ਼ ਦੇ ਵਿੱਚ ਰਹੇ ਨੇ ਅਤੇ ਹੁਣ ਵੀ ਨੇ ਉਹਨਾਂ ਨੇ ਆਪਣੇ ਫੇਸਬੁੱਕ ਪੇਜ 'ਤੇ ਲਿਖਿਆ ਕਿ ਮੁਹੰਮਦ ਮੁਸਤਫਾ ਵੀ ਸਿੱਖ ਕਤਲੇਆਮ ਦੇ ਵਿੱਚ ਸ਼ਾਮਿਲ ਰਿਹਾ ਹੈ ਅਤੇ ਉਹਨਾਂ ਨੂੰ ਹੀ ਨਵਜੋਤ ਸਿੰਘ ਸਿੱਧੂ ਨੇ ਆਪਣਾ ਸਲਾਹਕਾਰ ਬਣਾਉਣ ਦਾ ਐਲਾਨ ਕੀਤਾ ਬੜੀ ਹੈਰਾਨੀ ਹੋਈ ਹੈ ਕਹਿੰਦੇ ਪਤਾ ਨਹੀਂ ਹੁਣ ਇਹ ਖਬਰ ਕਦੋਂ ਲੱਗ ਜਾਵੇ ਕਿ ਸੁਮੇਧ ਸੈਣੀ ਨੂੰ ਪਾਰਟੀ ਦਾ ਮੀਤ ਪ੍ਰਧਾਨ ਐਲਾਨ ਦੇਣ ਸੋ ਘੁਮਾਣ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਭਾਵੇਂ ਕਿ ਮੁਸਤਫਾ ਨੇ ਮਨ੍ਹਾ ਕਰ ਦਿੱਤਾ ਪਰ ਨਵਜੋਤ ਸਿੰਘ ਸਿੱਧੂ ਨੇ ਅਜਿਹਾ ਫੈਸਲਾ ਜਿਹੜਾ ਲਿਆ ਹੈ ਉਹ ਬਹੁਤ ਗਲਤ ਹੈ ਸੋ ਸਾਰੀ ਜਿਹੜੀ ਸਾਡੀ ਗੱਲਬਾਤ ਹੋਈ ਹੈ ਫੋਨ ਦੇ ਉੱਤੇ ਉਹ ਤੁਹਾਨੂੰ ਸੁਣਾਉਣੇ ਆ ਕਿਉਂਕਿ ਇੱਕ ਵੱਡਾ ਸਵਾਲ ਉੱਠਦਾ ਹੈ ਕਿ ਜਿਹੜੇ ਪੁਲਿਸ ਅਫਸਰ ਸੁਮੇਧ ਸੈਣੀ ਦਾ ਨਾਮ ਕਿੰਨੇ ਕੇਸਾਂ ਦੇ ਵਿੱਚ ਬੋਲਦਾ ਹੈ ਖਾੜਕੂਵਾਦ ਦੇ ਦੌਰ ਦੇ ਵਿੱਚ ਇਹਨਾਂ ਅਫਸਰਾਂ ਦੇ ਨਾਮ ਕਿਸ ਕਦਰ ਉਸ ਇਤਿਹਾਸ ਦੇ ਵਿੱਚ ਜਿਹੜੇ ਹੈਗੇ ਨੇ ਕਾਲੇ ਅੱਖਰਾਂ ਦੇ ਨਾਲ ਲਿਖੇ ਗਏ ਨੇ ਕਿਸ ਕਦਰ ਪੰਜਾਬ ਦੇ ਵਿੱਚ ਕਤਲੇਆਮ ਹੋਇਆ ਸੀ ਖਾਸ ਕਰਕੇ ਸਿੱਖ ਨੌਜਵਾਨਾਂ ਦਾ ਕਿਵੇਂ ਝੂਠੇ ਮੁਕਾਬਲੇ ਬਣੇ ਅਤੇ ਕਿਵੇਂ ਬੇਨਾਮੀਆਂ ਲਾਸ਼ਾਂ ਨੇ ਜਿਹੜੀਆਂ ਬੇਨਾਮੀਆਂ ਮੌਤਾਂ ਲੱਭੀਆਂ ਭਾਈ ਜਸਵੰਤ ਸਿੰਘ ਖਾਲੜਾ ਨੇ ਉਸੇ ਦੌਰ ਦੀ ਕਹਾਣੀ ਹੈ ਜਿਸ ਦੌਰ ਦੇ ਵਿੱਚ ਮੁਹੰਮਦ ਮੁਸਤਫਾ ਵੀ ਹੁੰਦੇ ਸੀ ਅਤੇ ਸੁਮੇਧ ਸੈਣੀ ਵੀ ਹੁੰਦੇ ਸੀ ਅਤੇ ਅਜਿਹੇ ਅਫਸਰ ਕਿਉਂ ਇਹਨਾਂ ਸਿਆਸਤਦਾਨਾਂ ਨੂੰ ਪਸੰਦ ਆਉਂਦੇ ਨੇ ਉਹਨਾਂ ਨੂੰ ਕਿਉਂ ਇਹਨਾਂ ਦੀਆਂ ਸਲਾਹਾਂ ਦੀ ਲੋੜ ਪੈਂਦੀ ਹੈ ਇਹ ਵੱਡਾ ਸਵਾਲ ਹੈ ਗੱਲ ਸੁਣਦੇ ਹਾਂ ਸਰਬਜੀਤ ਸਿੰਘ ਘੁਮਾਣ ਹੋਣਾ ਦੇ ਨਾਲ ਸਾਡੇ ਨਾਲ ਹੁਣ KPS ਗਿੱਲ ਦ ਬੁੱਚੜ ਆਫ ਪੰਜਾਬ ਕਿਤਾਬ ਦੇ ਲੇਖਕ ਸਰਬਜੀਤ ਸਿੰਘ ਘੁਮਾਣ ਜੁੜ ਚੁੱਕੇ ਨੇ ਘੁਮਾਣ ਸਾਹਿਬ ਬਹੁਤ ਬਹੁਤ ਸਵਾਗਤ ਹੈ ਦਾ ਖਾਲਸ TV ਤੇ ਵਾਹਿਗੁਰੂ ਜੀ ਕੀ ਫਤਿਹ ਸੋ ਘੁਮਾਣ ਸਾਹਿਬ ਕਿਤਾਬ ਜਿਹੜੀ ਤੁਸੀਂ ਲਿਖੀ ਹੈ ਇਹ ਰਿਕਾਰਡ ਹੈ ਕਿ ਤੁਹਾਡੀ ਜਿਹੜੀ ਲਿਖੀ ਹੋਈ ਕਿਤਾਬ ਹੈ ਉਹ ਪੁਲਸੀਆਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੜ੍ਹੀ ਹੈ ਅਤੇ ਖਰੀਦੀ ਹੈ
ਤੇ ਹੁਣ ਜੇ ਆਪਾਂ ਤਾਜ਼ਾ ਮਸਲੇ ਦੀ ਗੱਲ ਕਰ ਲਈਏ, ਸੁਮੇਧ ਸੈਣੀ ਨੂੰ ਪਹਿਲਾਂ ਬਲਵੰਤ ਸਿੰਘ ਮੁਲਤਾਨੀ ਕਤਲ ਕੇਸ ਦੇ ਵਿੱਚੋਂ ਵੀ ਜ਼ਮਾਨਤ ਮਿਲ ਜਾਂਦੀ ਹੈ, ਹੁਣ ਜਿਹੜਾ ਇੱਕ ਭ੍ਰਿਸ਼ਟਾਚਾਰ ਦਾ ਮਾਮਲਾ ਹੈ ਉਹਦੇ ਵਿੱਚ ਵੀ ਅੰਤਰਿਮ ਜ਼ਮਾਨਤ ਹੈ ਜਿਹੜੀ ਉਤਲੀ ਅਦਾਲਤ ਦੇ ਦਿੰਦੀ ਹੈ, ਤੇ ਸਿੱਖ ਕੌਮ ਹੈ ਜਿਹੜੀ ਉਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪੀੜਿਤ ਨੇ ਖਾੜਕੂਵਾਦ ਦੇ ਦੌਰ ਦੇ, ਜਿਹੜੇ ਅੱਜ ਵੀ ਜਿਉਂਦੇ ਨੇ ਉਹ ਪਰਿਵਾਰ, ਤੇ ਉਹ ਦੇਖਦੇ ਰਹਿ ਜਾਂਦੇ ਨੇ ਅਦਾਲਤਾਂ ਦੇ ਵੱਲ ਕਿ ਕਦੇ ਇਨਸਾਫ ਮਿਲੂਗਾ। ਪਹਿਲਾਂ ਕੇਪੀਐਸ ਗਿੱਲ ਉਹ ਵੀ ਇਸੇ ਤਰ੍ਹਾਂ ਦੁੱਧ ਧੋਤੇ ਦੁਨੀਆ ਤੋਂ ਚਲੇ ਗਏ ਨੇ, ਕੀ ਕਹਿਣਾ ਚਾਹੋਗੇ? ਜਿਹੜੀ ਭਾਰਤੀ ਸਾਰਾ ਹਕੂਮਤੀ ਸਿਸਟਮ ਆ ਨਾ ਜੀ, ਉਹ ਸਿੱਖ ਸੰਘਰਸ਼ ਦੌਰਾਨ ਪੂਰੀ ਤਰ੍ਹਾਂ ਨਸ਼ਲ ਹੋ ਗਿਆ, ਨੰਗਾ ਹੋ ਗਿਆ, ਕਿਉਂਕਿ ਭਾਰਤ ਦੀ ਨਿਆਂ ਪਾਲਿਕਾ, ਕਾਨੂੰਨ ਪਾਲਿਕਾ, ਵਿਧਾਨ ਪਾਲਿਕਾ ਜਿਹੜੇ ਤਿੰਨੇ ਅੰਗ ਨੇ ਜੀ, ਉਹ ਸਿੱਖ ਕੌਮ ਨੂੰ ਇਨਸਾਫ ਦੇਣ ਵਿੱਚ ਅਸਫਲ ਰਹੇ ਤੇ ਦੁਨੀਆਂ ਭਰ ਦੇ ਵਿੱਚ ਇਹ ਚੀਜ਼ ਨੰਗੀ ਹੋ ਗਈ ਕਿ ਇੱਥੋਂ ਸਿੱਖਾਂ ਲਈ ਕੋਈ ਇਨਸਾਫ ਨਹੀਂ। ਜੀ ਜਿਹੜੀ ਗੱਲ ਆਪਾਂ ਮੋਟੇ ਤੌਰ ਤੇ ਕਹਿਣ ਵਾਲੀ ਆ ਉਹ ਇਹ ਆ ਕਿ ਜੇਕਰ ਕਿਸੇ ਨੇ ਸਿੱਖਾਂ ਦਾ ਕਤਲੇਆਮ ਕੀਤਾ ਹੋਵੇ, ਸਿੱਖਾਂ ਦੀ ਨਸਲਕੁਸ਼ੀ ਵਿੱਚ ਇੰਡੀਅਨ ਸਟੇਟ ਦਾ ਅੰਗ ਬਣ ਕੇ, ਸੰਦ ਬਣ ਕੇ, ਦਹਾੜੇ ਦਾ ਦਸਤਾ ਬਣ ਕੇ ਕੰਮ ਕੀਤਾ ਹੋਵੇ, ਉਹਨੂੰ ਜਿਹੜੀ ਸਜ਼ਾ ਹੈਗੀ ਆ ਉਹ ਇਸ ਇੰਡੀਅਨ ਸਿਸਟਮ ਤੋਂ ਜਾਂ ਇਸ ਨਿਆਂ ਪ੍ਰਣਾਲੀ ਤੋਂ ਬਿਲਕੁਲ ਨਹੀਂ ਹੁੰਦੀ। ਸੋ ਪਰ ਜਿਹੜੇ ਸਾਡੇ ਕੌਮ ਦੇ ਆਗੂ ਨੇ ਜਾਂ ਸਾਡੀ ਕੌਮ ਦੇ ਕੁਛ ਸੱਜਣ ਨੇ ਉਹ ਇਹ ਗੱਲ ਸੋਚਦੇ ਆ ਕਿ ਸਾਨੂੰ ਅਦਾਲਤੀ ਪ੍ਰਕਿਰਿਆ ਨੂੰ ਨੰਗਾ ਕਰਨ ਦੇ ਲਈ ਵੀ ਇਨਸਾਫ਼ ਇੱਥੇ ਵੀ ਹੈ ਨਹੀਂ, ਸਾਨੂੰ ਕਾਨੂੰਨੀ ਲੜਾਈ ਲੜਨੀ ਜ਼ਰੂਰ ਚਾਹੀਦੀ ਹੈ। ਸੋ ਜਦੋਂ ਵੀ ਜਿੰਨੀ ਵਾਰ ਵੀ ਕਦੇ ਕੋਈ ਮਿਸਹੈਪਨਿੰਗ ਹੋਈ ਆ ਜਾਂ ਵੱਡੀ ਵਾਰਦਾਤ ਹੋਈ ਆ ਤਾਂ ਨਾਂ ਲੈ ਕੇ ਬਕਾਇਦਾ ਕਿ ਸਾਡੇ ਮੁੰਡੇ ਨੂੰ ਫਲਾਨਾ ਅਫਸਰ ਚੱਕ ਕੇ ਲੈ ਕੇ ਗਿਆ ਸੀ ਜਾਂ ਫਲਾਨੇ ਬੰਦੇ ਨੇ ਸਾਡਾ ਜਿਹੜਾ ਹੈਗਾ ਘਰੋਂ ਚੱਕ ਕੇ ਮਾਰਿਆ, ਜਦੋਂ ਅਦਾਲਤਾਂ ਵਿੱਚ ਗਏ ਆ ਪੂਰੇ ਤੱਥ ਸਬੂਤ ਸਾਰਾ ਕੁਛ ਜਦੋਂ ਜ਼ਾਹਿਰ ਕਰ ਦਿੱਤਾ ਤਾਂ ਵੀ ਅਦਾਲਤਾਂ ਨੇ ਛੇਤੀ ਕੀਤੇ ਤਾਂ ਸਜ਼ਾ ਦਿੱਤੀ ਨਹੀਂ, ਤੇ ਜੇ ਦੇ ਵੀ ਦਿੱਤੀ ਅਗਲੀ ਗੱਲ ਤਾਂ ਜਿਹੜੀਆਂ ਸਾਡੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ ਜਿਵੇਂ ਮੌਜੂਦਾ ਸਰਕਾਰ ਆ ਇਹਨੇ ਵੀ ਸਹਾਰਨ ਮਾਜਰਾ ਪਿੰਡ ਆ ਲੁਧਿਆਣੇ ਜ਼ਿਲ੍ਹੇ 'ਚ ਉੱਥੇ ਦਾ ਇੱਕ ਨੌਜਵਾਨ ਚੱਕ ਕੇ ਪੁਲਿਸਿਆਂ ਨੇ ਮਾਰਿਆ ਸੀਗਾ ਤੇ ਉਹ ਪੁਲਿਸਿਆਂ ਨੂੰ ਪਹਿਲੀ ਗੱਲ ਤਾਂ ਬੜੀ ਔਖੀ ਲੜਾਈ ਲੜ ਕੇ ਪਰਿਵਾਰ ਨੇ ਸਜ਼ਾ ਕਰਾਈ, ਜਦੋਂ ਸਜ਼ਾ ਹੋ ਗਈ ਮਿੰਟੋ ਮਿੰਟੀ ਉਹਨਾਂ ਨੂੰ ਇਹਨਾਂ ਨੇ ਜਿਹੜਾ ਸੀਗਾ ਅਸੈਂਬਲੀ ਦੇ ਰਾਹੀਂ ਰਾਹਤ ਦਵਾਤੀ, ਜਾਣੀ ਕਿ ਪਹਿਲਾਂ ਤਾਂ ਛੇਤੀ ਕਿਤੇ ਪੁਲਿਸ ਵਾਲਾ ਦੇ ਖਿਲਾਫ਼ ਪਰਚਾ ਹੀ ਨਹੀਂ ਕੋਈ ਦਰਜ ਹੁੰਦਾ, ਜੇਕਰ ਕੋਈ ਆਪਦੇ ਤੌਰ ਤੇ ਲੜਾਈ ਲੜ ਕੇ ਸਜ਼ਾ ਕਰਵਾ ਦੇਵੇ ਤਾਂ ਉੱਥੇ ਫਿਰ ਅਸੈਂਬਲੀ ਰਾਹੀਂ ਉਹਨਾਂ ਨੂੰ ਛੁਟਕਾਰੇ ਹੋ ਜਾਂਦੇ ਆ। ਉਹ ਚਾਹੇ ਕੇਪੀਐਸ ਗਿੱਲ ਆ, ਚਾਹੇ ਸੁਮੇਧ ਸੈਣੀ ਆ, ਜਾਂ ਜਿਹੜੀਆਂ ਵੱਡੀਆਂ ਇਹਨਾਂ ਦੀਆਂ ਤੋਪਾਂ ਸੀ ਜਿਨ੍ਹਾਂ ਨੇ ਉਸ ਟਾਈਮ ਸਿੱਖਾਂ ਦੀ ਨਸਲਕੁਸ਼ੀ ਦਾ ਸਭ ਤੋਂ ਮੂਹਰੇ ਹੋ ਕੇ ਝੰਡਾ ਚੱਕੀ ਰੱਖਿਆ, ਇਹਨਾਂ ਦੇ ਬਾਰੇ ਤਾਂ ਪੂਰਾ ਕਿਹੜੇ ਦਿੱਤੇ ਹੋਇਆ ਵੀ ਇਹਨਾਂ ਨੂੰ ਨੀ ਅਸੀਂ ਕੁਛ ਹੋਣ ਦੇਣਾ। ਜਿਹੜੇ ਦੂਜੇ ਰੋਲੇ ਨੇ ਨਾ ਜੀ, ਜਿਹੜੇ ਦੂਜੇ ਮਸਲੇ ਹੁੰਦੇ ਆ, ਜਾਣੀ ਕਿ ਸਿੱਖ ਕੌਮ ਤੋਂ ਬਿਨਾਂ ਦੇ ਮਸਲੇ, ਕਰਪਸ਼ਨ ਦਾ ਕੋਈ ਰੌਲਾ ਆ ਗਿਆ, ਕੋਈ ਹੋਰ ਮਸਲਾ, ਜਿਵੇਂ ਕੇਪੀਐਸ ਗਿੱਲ ਨੂੰ ਵੀ ਇੱਕ ਆਈਏਐਸ ਬੀਬੀ ਰੂਪਨ ਦਿਓਲ ਬਜਾਜ ਦੇ ਮਾਮਲੇ ਵਿੱਚ ਤਾਂ ਅਦਾਲਤਾਂ ਦੇ ਵਿੱਚ ਧੂਕੜੀਸ ਵੀ ਹੋਈ ਤੇ ਸਜ਼ਾ ਵੀ ਹੋਈ, ਟੋਕਣੀ ਚਾਹੇ ਹੋਈ ਸਜ਼ਾ ਹੋਈ, ਪਰ ਸਿੱਖ ਕੌਮ ਦੀ ਨਸਲਕੁਸ਼ੀ ਦੇ ਮਾਮਲੇ ਵਿੱਚ ਅਦਾਲਤਾਂ ਨੇ ਉਹਦੇ ਉੱਤੇ ਭਾਈ ਜਸਵੰਤ ਸਿੰਘ ਖਾਲੜਾ ਵਾਲੇ ਕੇਸ ਦੇ ਵਿੱਚ ਪੂਰਾ ਜ਼ੋਰ ਲਾਇਆ, ਪਰ ਉਦੋਂ ਵੀ ਪੁਲਿਸ ਵਾਲੇ ਸ਼ਰੇਆਮ ਕਹਿੰਦੇ ਹੁੰਦੇ ਸੀ ਅਫਸਰ ਸਾਹੀ ਕਿ ਮਰਦਾ ਮਰਜੂ ਪਰ ਕੇਪੀਐਸ ਗਿੱਲ ਕਦੇ ਖਾਲੜੇ ਵਾਲੇ ਮਾਮਲੇ ਵਿੱਚ ਅਦਾਲਤ ਦੇ ਕਟਹਿਰੇ ਵਿੱਚ ਨਹੀਂ ਆਉਣ ਦੇਣਗੇ, ਤੇ ਉਹੀ ਹੋਇਆ। ਇਵੇਂ ਹੀ ਸੈਣੀ ਵਾਲਾ ਮਾਮਲਾ ਵਾ ਜੀ, ਸੈਣੀ ਦਾ ਮਾਮਲਾ ਹੋਵੇ ਚਾਹੇ ਕਿਸੇ ਹੋਰ ਦਾ ਹੋਵੇ, ਇਹਨਾਂ ਨੇ ਜਿਹੜੇ ਆ ਦੂਜੇ ਮਾਮਲੇ ਹੁੰਦੇ ਆ ਉਹਨਾਂ ਵਿੱਚ ਜੇ ਮਾੜਾ ਮੋਟਾ ਕਦੇ ਫਸਦੇ ਦਿਖਦੇ ਵੀ ਆ ਤਾਂ ਵੀ ਤੁਸੀਂ ਦੇਖ ਰਹੇ ਹੋ, ਆ ਪਿਛਲੇ 1.5 ਸਾਲ ਤੋਂ ਡਰਾਮਾ ਆਪਾਂ ਦੇਖ ਰਹੇ ਹਾਂ, ਬਿਲਕੁਲ ਬਈ ਕੋਈ ਕਾਰਵਾਈ ਜਿਹੜੀ ਆ ਸਾਡੇ ਵਰਗੇ ਬੰਦਿਆਂ ਨੂੰ ਜਦੋਂ ਕੋਈ ਮਾੜੀ ਜੀ ਲੋੜ ਪੈਂਦੀ ਆ ਪੁਲਿਸ ਸਾਰਾ ਟੱਬਰ ਧੂ ਕੇ ਲੈ ਜਾਂਦੀ ਹੈ, ਇੱਥੇ ਉਹ ਜੈਡ ਸਕਿਉਰਟੀਆਂ ਮਾਰ ਰਹੇ ਬੰਦੇ ਨੂੰ ਕਦੇ ਗ੍ਰਿਫਤਾਰੀ ਨਹੀਂ ਹੁੰਦੀ, ਪਿਛਲੀ ਵਾਰ ਉਹ ਹਿਮਾਚਲ ਪ੍ਰਦੇਸ਼ ਕਦੇ ਤੁਰ ਪਿਆ ਕਦੇ ਦਿੱਲੀ ਤੁਰ ਗਿਆ, ਹੁਣ ਵੀ ਜਿਹੜਾ ਹੈਗਾ ਉਹਨੂੰ ਪੂਰੇ ਜਿਵੇਂ ਸੁੱਖ ਸਾਧਨ ਦਿੱਤੇ ਜਾ ਰਹੇ, ਹੁਣ ਵੀ ਤੂੰ ਆਪਦੀ ਮੌਜ ਨਾਲ ਜ਼ਮਾਨਤੀ ਨੂੰ ਟਕਰਾ ਲਾ, ਅਸੀਂ ਡਰਾਮਾ ਜਾ ਕਰਦੇ ਰਹਿੰਦੇ ਹਾਂ, ਕੋਈ ਡਰਾਮੇਬਾਜ਼ੀਆਂ ਨੇ ਜੀ, ਇਹ ਕੋਈ ਇਹਦੇ ਚ ਇਨਸਾਫ ਵਾਲੀ ਗੱਲ ਨਹੀਂ ਜੀ। ਯਾਨੀ ਕਿ ਤੁਹਾਨੂੰ ਲੱਗਦਾ ਹੈ ਕਿ ਸੈਣੀ ਦੇ ਖਿਲਾਫ ਭਾਵੇਂ 4 ਕੇਸ ਜਿਹੜੇ ਚੱਲ ਰਹੇ ਨੇ, ਪਰ ਤੁਹਾਨੂੰ ਲੱਗਦਾ ਹੈ ਕਿ ਕਿਸੇ ਕੇਸ 'ਚ ਸਜ਼ਾ ਹੋਣ ਵਾਲੀ ਨਹੀਂ ਹੈ? ਸੋ ਇੱਕ ਅੱਜ ਤੁਸੀਂ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਲਿਖਿਆ ਹੈ, ਮੁਹੰਮਦ ਮੁਸਤਫਾ ਸਾਬਕਾ DGP ਹੈ ਪੰਜਾਬ ਦਾ, ਨਵਜੋਤ ਸਿੰਘ ਸਿੱਧੂ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ ਨੇ, ਤਾਜ਼ਾ ਉਹਨਾਂ ਨੇ ਮੀਡੀਆ ਸਲਾਹਕਾਰ ਮਾਫ਼ ਕਰਨਾ ਆਪਣਾ ਸਲਾਹਕਾਰ ਜਿਹੜਾ ਐਲਾਨਿਆ ਸੀ, ਪਰ ਉਹਨਾਂ ਨੇ ਜਵਾਬ ਦੇ ਦਿੱਤਾ। ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਦੇ ਪਤੀ ਨੇ, ਉਹਨਾਂ ਬਾਰੇ ਵੀ ਤੁਸੀਂ ਲਿਖਿਆ ਕਿ ਸਿੱਖ ਕਤਲੇਆਮ ਕਰਨ ਵਾਲਿਆਂ ਦੇ ਨਾਲ ਰਿਹਾ, ਕੀ ਸਬੂਤ ਹੈ? ਨਹੀਂ ਇਹ ਤਾਂ ਜੇ ਆਪਾਂ ਔਨ ਰਿਕਾਰਡ ਹੀ ਆ ਜਾਈਏ ਤਾਂ ਸਾਡੇ ਉੱਥੇ ਜਗਰਾਓਂ ਏਰੀਏ ਦੇ ਵਿੱਚ ਕੋਈ ਉਹਨਾਂ ਦਿਨਾਂ 'ਚ ਵਾਰਦਾਤ ਹੋਈ, ਤੇ ਉਹਨਾਂ ਦਿਨਾਂ ਦੀਆਂ ਬਹੁਤ ਸਾਰੀਆਂ ਵਾਰਦਾਤਾਂ ਬਾਰੇ ਹੁਣ ਸਾਰੇ ਜਾਣਦੇ ਆ ਵੀ ਕੈਟਾਂ ਟੋਟਾਂ ਨੇ ਕੀਤੀਆਂ, ਜਿਨ੍ਹਾਂ ਦੇ ਕਰਕੇ ਸਿੱਖਾਂ ਦੇ ਮਨਾਂ ਦੇ ਵਿੱਚ ਜਾਂ ਆਮ ਲੋਕਾਂ ਦੇ ਮਨਾਂ ਦੇ ਵਿੱਚ
ਲੜ ਰਹੇ ਖਾੜਕੂਆਂ ਦੇ ਪ੍ਰਤੀ ਨਫ਼ਰਤ ਪੈਦਾ ਹੋਵੇ, ਏਦਾਂ ਦੇ ਕਈ ਕਾਰੇ ਟੈਕਟਾਂ ਟੌਟਾਂ ਨੇ ਕੀਤੇ, ਓਦਾਂ ਦੀ ਕੋਈ ਵਾਰਦਾਤ ਜੇ ਕੋਈ ਹੋ ਜਾਂਦੀ ਸੀ ਜੀ ਤਾਂ ਉਦੋਂ ਬਾਅਦ ਵਿੱਚ ਪੁਲਿਸ ਦਾ ਰਵੱਈਆ ਤਾਂ ਇਹ ਹੋਣਾ ਚਾਹੀਦਾ ਕਿ ਸੱਚ ਨੂੰ ਨੰਗਾ ਕਰਨ, ਪਰ ਜਦੋਂ ਕਾਰਵਾਈ ਆਪ ਹੋਵੇ ਫਿਰ ਗੱਲ ਹੋਰ ਹੁੰਦੀ। ਸੋ ਇੱਥੇ ਕੀ ਹੋਇਆ ਕਿ 16 ਜਿਹੜੇ ਬੱਸ ਮੁਸਾਫਰ ਆ ਜਗਰਾਓਂ ਕੋਲੇ ਉਹ ਮਾਰ ਦਿੱਤੇ ਗਏ ਇੱਕ ਵਾਰਦਾਤ 'ਚ। ਅਗਲੇ ਦਿਨ ਯਾਨੀ ਕਿ ਇਹ 1 ਦਸੰਬਰ ਦੀ ਗੱਲ ਵਾ 1992 ਦੀ, 2 ਦਸੰਬਰ ਨੂੰ ਮੁਹੰਮਦ ਮੁਸਤਫਾ SSP ਹੁੰਦਾ ਸੀ ਫਿਰੋਜ਼ਪੁਰ ਦਾ, ਜੀ 2 ਦਸੰਬਰ ਨੂੰ ਇਹ ਖਬਰ ਬਣਾਤੀ ਕਹੀ ਜੀ ਜੇ ਉੱਥੇ 16 ਬੱਸ ਮੁਸਾਫਰ ਮਰੇ ਆ ਤਾਂ ਅਸੀਂ 19 ਖਾੜਕੂ ਜਿਹੜੇ ਨੇ ਇੱਥੇ ਪੁਲਿਸ ਮੁਕਾਬਲੇ 'ਚ ਮਾਰ ਦਿੱਤੇ ਆ। ਅਗਲੇ ਦਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੇ ਹੋਰ ਬਹੁਤ ਸਾਰੇ ਆਗੂ ਜਿਹੜੇ ਉੱਥੇ ਪਹੁੰਚੇ, ਆਲ ਦਿਹਾਈ ਪਈ ਪੂਰੀ ਇਸ ਮੁਹੰਮਦ ਮੁਸਤਫੇ ਦੇ ਖਿਲਾਫ ਕਿ ਤੂੰ ਕਹਿੰਦਾ ਉਹਨੂੰ ਵੀ ਇੱਥੇ 19 ਖਾੜਕੂ ਮਾਰ ਦਿੱਤੇ। ਇੱਕ ਵੀ ਪੁਲਿਸੀਏ ਨੂੰ ਉੱਥੇ ਸਾਰੀ ਰਾਤ ਪੁਲਿਸ ਮੁਕਾਬਲਾ ਹੁੰਦਾ ਰਿਹਾ ਤੁਹਾਡਾ ਉਹਨਾਂ ਨਾਲ, ਇੱਕ ਵੀ ਪੁਲਿਸੀ ਇਹਨਾਂ ਦੀ ਝਵੀਟ ਤੱਕ ਨਹੀਂ ਆਈ। ਤੇ ਇਹ ਪੰਜਾਬ ਦਾ ਸਭ ਤੋਂ ਪਹਿਲਾ ਏਡਾ ਵੱਡਾ ਮੁਕਾਬਲਾ ਤੁਸੀਂ ਦੱਸ ਰਹੇ ਹੋ ਜਿਹ ਚ 19 ਖਾੜਕੂ ਇਕੱਠੇ ਹੀ ਮਾਰ ਦਿੱਤੇ ਆ ਤੁਸੀਂ, ਇਹ ਪਹਿਲਾ ਏਡਾ ਵੱਡਾ ਮੁਕਾਬਲਾ ਮੰਨਿਆ ਗਿਆ ਜੀ ਜੀ। ਤੇ ਇਹ ਇਸ ਤਰੀਕੇ ਦੇ ਜਿਹੜੇ ਆ ਇਹ ਤਾਂ ਚਲੋ ਇਕੱਠੇ ਨੇ 19 ਮਾਰ ਕੇ ਇੱਕ ਵਾਰੀ ਜਾਣ ਕੇ ਆਪਦੀ ਬੱਲੇ ਬੱਲੇ ਕਰਾਈ, ਕਿਉਂਕਿ ਉਹਨਾਂ ਦਿਨਾਂ 'ਚ ਜੇ ਤਰੱਕੀ ਲੈਣੀ ਹੁੰਦੀ ਸੀ ਇਹ ਇਹੀ ਹੁੰਦਾ ਸੀਗਾ ਵੀ ਜਦੋਂ KPS ਗਿੱਲ ਦੇ ਸਾਹਮਣੇ ਬਹਿਣਾ ਉਹਨੇ ਪੁੱਛਣਾ ਹਾਂ ਬਈ ਤੇਰੇ ਤੂੰ ਕਿੰਨੇ ਮਾਰੇ ਆਪਦੇ ਇਲਾਕੇ 'ਚ, ਉਹ ਕਹਿੰਦਾ ਸੀਗਾ ਜੀ 7 ਮਰੇ ਆ ਇਸ ਵਾਰੀ, ਦੂਜਾ ਕਹਿੰਦਾ ਮੇਰੇ 22, ਤੀਜਾ 50। ਤਾਂ ਇਸ ਤਰੀਕੇ ਨਾਲ ਮੁੰਡੇ ਮਾਰਨ ਦੇ ਏਵਜ਼ ਵਿੱਚ ਉਦੋਂ ਉਹਦੀ ਬੱਲੇ ਬੱਲੇ ਹੁੰਦੀ ਸੀਗੀ ਅਫਸਰ ਦੀ, ਤਾਂ ਇਹਦੇ ਮੁਹੰਮਦ ਮੁਸਤਫੇ ਨੇ ਵੀ ਏਦਾਂ ਦੇ ਬੜੇ ਵੱਡੇ ਕਤਲੇਆਮ ਜਿਹੜੇ ਆ ਆਪਦੀ ਨਜ਼ਰਸਾਨੀ ਹੇਠ ਕਰਵਾਏ। ਤੇ ਅੱਜ KPS ਗੱਲ ਤਾਂ ਰਿਹਾ ਨੀ ਜੀ ਜੀ, ਤੇ ਫਿਰ KPS ਗੱਲ ਤਾਂ ਰਿਹਾ ਨੀ, ਜੇ KPS ਗੱਲ ਜਾਉਂਦਾ ਹੁੰਦਾ ਨਾ ਜੀ ਉਹਨੂੰ ਵੀ ਜਾਂ ਬਾਦਲ ਨੇ ਜਾਂ ਕਾਂਗਰਸ ਨੇ, ਜਿਵੇਂ ਇਜ਼ਹਾਰ ਆਲਮ ਨੂੰ ਬਾਦਲ ਵਾਲਿਆਂ ਨੇ ਲੈ ਲਿਆ ਸੀਗਾ ਬਾਦਲ ਦਲ ਨੇ, ਤੇ ਉਹਨੂੰ ਮੀਤ ਪ੍ਰਧਾਨ ਬਣਾਈ ਫਿਰਦੇ ਸੀ ਇਜ਼ਹਾਰ ਆਲਮ ਨੂੰ, ਤੇ ਇੱਧਰ ਜਿਹੜਾ ਹੈਗਾ ਇਹ ਮੁਹੰਮਦ ਮੁਸਤਫਾ ਇਹਨੂੰ ਇਹ ਕਾਂਗਰਸੀ ਲਈ ਫਿਰਦੇ ਨੇ। ਉਹ ਇਹ ਜੇ KPS ਗੱਲ ਚਾਹੁੰਦਾ ਹੁੰਦਾ ਉਹ ਵੀ ਸਵੇਰ ਪੈਣੀ ਆ, ਜੇਕਰ ਇਹ ਵੀ ਕਿਸੇ ਤਰੀਕੇ ਨਾਲ ਲੋਟ ਆ ਗਿਆ। ਇਹ ਜਿੰਨੇ ਜ਼ਾਲਮ ਤੇ ਬੁੱਚੜ ਪੁਲਸੀਏ ਨੇ ਜੀ ਜਿਨ੍ਹਾਂ ਨੂੰ ਸਾਰੀ ਦੁਨੀਆਂ ਜਾਣਦੀ ਆ ਕਿ ਇਹਨਾਂ ਨੇ ਸ਼ਹਿਰਾਂ ਬੰਦੇ ਮਾਰੇ, ਔਰ ਇਹਨਾਂ ਚੋਂ ਬਹੁਤ ਜ਼ਿਆਦਾ ਤਾਂ ਉਹ ਨੇ ਜਿਨ੍ਹਾਂ ਦੇ ਬਾਰੇ ਇੱਕ ਲਿਸਟ ਵਗੈਰਾ ਮੀਡੀਆ 'ਚ ਜਿਹੜੀ ਮੈਂ ਆਪਦੀ ਪੰਜਾਬ ਦਾ ਬੁੱਚੜ KPS ਗੱਲ ਕਿਤਾਬ ਆ ਉਹਦੇ ਚੋਂ ਲਿਸਟ ਦਿੱਤੀ ਆ, ਜਿਨ੍ਹਾਂ ਨੂੰ ਭਾਰਤੀ ਅਦਾਲਤਾਂ ਨੇ ਮੰਨਿਆ ਕਿ ਇਹਨਾਂ ਨੇ ਵਾਕਿਆ ਹੀ ਜਿਹੜੇ ਜੁਰਮ ਕੀਤੇ ਆ ਨਿਰਦੋਸ਼ ਲੋਕ ਮਾਰੇ ਆ, ਤੇ ਇਹਨਾਂ ਨੂੰ ਅਹੁਦਿਆਂ ਤੋਂ ਲਾਇਆ ਜਾਂਦਾ ਔਰ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਨੇ। ਜੀ ਇਹਨਾਂ ਸਾਰਿਆਂ ਦੇ ਪ੍ਰਤੀ ਹੋਣਾ ਤੇ ਇਹ ਚਾਹੀਦਾ ਜਿਹੜੇ ਪੰਜਾਬ ਦੇ ਸਾਡੇ ਪੋਲੀਟੀਕਲ ਇਹ ਸਿਆਸੀ ਧਿਰਾਂ ਨੇ ਜਾਂ ਸਿਆਸੀ ਦਲ ਨੇ ਜਾਂ ਸਿਆਸੀ ਆਗੂ ਨੇ, ਇਹ ਪੰਜਾਬ ਦੇ ਲੋਕਾਂ ਦੀ ਭਲੇ ਦੀ ਗੱਲ ਕਰਦੇ ਆ, ਕਦੇ ਸੁਮੇਧ ਸੈਣੀ ਨੂੰ ਅਕਾਲੀ ਸਰਕਾਰ ਹੈ ਜਿਹੜੀ ਉਹ DGP ਆਉਂਦੀ ਹੈ ਪੰਜਾਬ ਦਾ, ਨਹੀਂ ਇਹ ਇਹ ਸਿਆਸੀ ਆਗੂ ਸਾਡੇ ਕੋਲੇ ਪਿੰਡਦੇ ਆ ਸਾਨੂੰ ਮਤਾਂ ਦਿੰਦੇ ਰਹੇ ਨੇ, ਔਰ ਸਾਡੇ ਵਰਗੇ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਪੰਜਾਬ ਦੇ ਵਿੱਚ ਘਰਾਂ ਚੋਂ ਨਿਕਲੇ ਸੀ ਵੀ ਇਹ ਕਹਿੰਦੇ ਸੀ ਵੀ ਦਿੱਲੀ ਜ਼ੁਲਮ ਕਰਦੀ ਹੈ ਸਾਰਾ ਭਾਰਤ ਤੁਹਾਡਾ ਦੁਸ਼ਮਣ, ਸਾਨੂੰ ਤਾਂ ਇਹ ਮਤਾਂ ਦਿੰਦੇ ਸੀ ਨਾ। ਤੇ ਅੱਜ ਜਿਨ੍ਹਾਂ ਲੋਕਾਂ ਨੇ ਸਾਡੇ ਕਤਲੇਆਮ ਕੀਤੇ, ਜਿਨ੍ਹਾਂ ਲੋਕਾਂ ਨੇ ਸਾਡੀ ਨਸਲਕੁਸ਼ੀ ਕੀਤੀ, ਜਿਨ੍ਹਾਂ ਨੇ ਸਾਡੇ ਕੌਮ ਦੇ ਇੱਥੋਂ ਦੇ ਬੇਦੋਸ਼ੇ ਲੋਕਾਂ ਨੂੰ ਮਾਰਿਆ, ਉਹਨਾਂ ਨੂੰ ਇਹ ਹਿੱਕਦਾ ਬਲ ਬਣਾਈ ਫਿਰਦੇ ਨੇ। ਉਹਨਾਂ ਨੂੰ ਇੱਕ ਪਾਰਟੀ ਨਹੀਂ, ਚਾਹੇ ਉਹ ਕੋਈ ਪਾਰਟੀ ਆ, ਬਾਦਲ ਦਲ ਦਾ ਇਜ਼ਹਾਰ ਆਲਮ ਆ ਤੇ ਇਹਨਾਂ ਕੋਲੇ ਉਹਦੇ ਮੁਕਾਬਲੇ ਤੇ ਮੁਸਤਫਾ ਲੱਭ ਗਿਆ, ਜੇ ਉਹ ਕੋਈ ਲੈ ਕੇ ਇਹ ਜਿਹੜੀਆਂ ਪੁਲਿਸ ਦੇ ਵਿੱਚ ਅੰਦਰ ਖਾਤੇ ਉਹਨਾਂ ਦੀਆਂ ਵਿਰੋਧ ਪਾਈਆਂ ਨੇ, ਗਰੁੱਪਬਾਜ਼ੀ ਬਣੀ ਹੋਈ ਆ, ਇੱਕ ਪੁਲਿਸ ਅਫਸਰ ਇੱਕ ਧੜੇ ਦਾ ਜੇ ਬਾਦਲ ਦਲ ਚ ਚੱਲਦਾ ਹੈ ਤਾਂ ਉਹਦਾ ਵਿਰੋਧੀ ਜਿਹੜਾ ਉਹ ਕਾਂਗਰਸ ਵਿੱਚ ਚਲੇ ਜਾਂਦਾ। ਤੁਹਾਡੇ ਸਾਹਮਣੇ ਆ ਕੁੰਵਰ ਵਿਜੇ ਪ੍ਰਤਾਪ ਨੂੰ ਜੇਕਰ ਆਮ ਆਦਮੀ ਪਾਰਟੀ ਨੇ ਲੈ ਲਿਆ ਤਾਂ ਉਹ ਜਿਹੜਾ ਖਟੜਾ ਹੈਗਾ ਉਹ ਬਾਦਲ ਕਹਿੰਦੀ ਬੋਲੀ ਬੋਲਦਾ ਫਿਰਦਾ ਵੀ ਮੇਰਾ ਮੁੰਡਾ ਜਿਹੜਾ ਹੈਗਾ ਉਹਨੂੰ ਟਿਕਟ ਮਿਲ ਜੇ। ਸੋ ਇਹ ਪੰਜਾਬ ਦੇ ਵਿੱਚ ਜਿੰਨੇ ਵੀ ਬੀਤੇ ਦੌਰ ਦੇ ਵਿੱਚ ਉਹ ਪੁਲਿਸ ਅਫਸਰ ਜਿਨ੍ਹਾਂ ਨੇ ਕਿਸੇ ਨਾ ਕਿਸੇ ਮੌਕੇ ਸਾਡੀ ਕੌਮ ਦਾ ਦਿਲ ਦੁਖੀ ਕੀਤਾ ਉਹ ਇਹਨਾਂ ਸਿਆਸੀ ਦਲਾਂ ਲਈ ਚਹੇਤੇ ਨੇ, ਇਹਨਾਂ ਨੂੰ ਪੰਜਾਬ ਦੇ ਦਰਦ ਨਾਲ ਕੋਈ ਨੀ। ਪਹਿਲਾਂ ਏਡਾ ਵੱਡਾ ਕਤਲੇਆਮ ਕਰਾਤਾ, ਹੁਣ ਬੇਅਦਬੀਆਂ ਹੋ ਗਈਆਂ, ਅਸੀਂ ਇਨਸਾਫ਼ ਭਾਲਦੇ ਮਰ ਗਏ 1978 ਤੋਂ ਹੁਣ ਤੱਕ ਕੋਈ ਇਨਸਾਫ਼ ਨਾ ਸਾਨੂੰ ਮਿਲਿਆ, ਤਾਂ ਨਾ ਇਹਨਾਂ ਪੁਲਸੀਆਂ ਤੋਂ ਕੋਈ ਆਸ ਸੀ ਤੇ ਨਾ ਹੀ ਆ ਸਿਆਸੀ ਦਲਾਂ ਚੋਂ, ਸਾਰੇ ਘਿਓ ਖਿਚੜੀ ਨੇ ਪੰਜਾਬ ਲੁੱਟਿਆ ਜਾ ਰਿਹਾ ਕੁੱਟਿਆ ਜਾ ਰਿਹਾ। ਸਾਹਿਬ ਤੁਸੀਂ ਕਹਿ ਰਹੇ ਹੋ ਕਿ ਨਾ ਨਾ ਜਿਹੜਾ ਇਨਸਾਫ਼ ਮਿਲਿਆ ਹੈ ਤੇ ਨਾ ਹੀ ਸ਼ਾਇਦ ਮਿਲਣਾ ਹੈ, ਤੇ ਫਿਰ ਇਹ ਸਾਰਾ ਜਿਹੜਾ ਕੇਸ ਦਰਜ ਹੁੰਦੇ ਨੇ ਪੁਲਿਸ ਕਾਰਵਾਈ ਕਰਦੀ ਹੈ ਪਰ ਅਦਾਲਤਾਂ ਨੇ ਜਿਹੜੀ ਉਹ ਰਾਹਤ ਦੇ ਦਿੰਦੀਆਂ ਨੇ, ਕੀ ਇਹ ਸਭ ਡਰਾਮਾ ਚੱਲ ਰਿਹਾ ਫਿਰ? ਦੇਖੋ ਇਹ ਹਰੇਕ ਜਿਹੜਾ ਹਕੂਮਤੀ ਸਿਸਟਮ ਹੁੰਦਾ ਨਾ ਜੀ ਉਹ ਅੱਖਾਂ 'ਚ ਘੱਟਾ ਪਾਉਣ ਲਈ ਕਮਿਸ਼ਨ ਵੀ ਬਣਾ ਦਿੰਦਾ,
ਉਹ ਅਦਾਲਤੀ ਪ੍ਰਕਿਰਿਆ ਰਾਹੀਂ ਗੱਲ ਲਮਕਾ ਵੀ ਦਿੰਦਾ, ਕਦੇ ਕਦੇ ਕਿਸੇ ਨੂੰ ਟੋਕਨ ਟਾਈਪ ਮਾੜੀ ਮੋਟੀ ਸਜ਼ਾ ਵੀ ਦੇ ਦਿਓ। ਤਾਂ ਜੀ ਇਹ ਜਿਹੜਾ ਅਸਲ ਵਿੱਚ ਸਾਰਾ ਕੁਝ ਹੈਗਾ ਉਹ ਪੰਜਾਬ ਦੇ ਲੋਕਾਂ ਨੂੰ ਦਬਾਈ ਰੱਖਣ ਲਈ, ਡਰਾਈ ਰੱਖਣ ਲਈ, ਹਰ ਬੰਦੇ ਨੂੰ ਪੈਰੋਕਾਰ ਰੱਖਣ ਦੀ ਇੱਕ ਪ੍ਰਕਿਰਿਆ ਵਾ, ਕਿਉਂਕਿ ਰਾਜਨੀਤੀ ਸ਼ਾਸਤਰ ਦੇ ਵਿੱਚ ਇਹੀ ਪੜ੍ਹਾਇਆ ਜਾਂਦਾ ਕਿ ਜਿਹੜੀ ਕੌਮ ਨੂੰ ਤੁਸੀਂ ਦਬਾ ਕੇ ਰੱਖਣਾ, ਗੁਲਾਮ ਬਣਾ ਕੇ ਰੱਖਣਾ, ਜਿਹਦਾ ਧਰਮ, ਬੋਲੀ ਤੇ ਸੱਭਿਆਚਾਰ ਮਾਰਨਾ, ਉਹਦੇ ਹਰੇਕ ਬੰਦੇ ਨੂੰ ਇਹੀ ਬਿਪਤਾ ਪਈ ਹੋਵੇ ਵੀ ਹਾਏ ਹਾਏ ਜੇ ਮੈਂ ਬੋਲਿਆ ਉਹਨੂੰ ਚੱਕ ਕੇ ਮਾਰ ਦੇਣਾ, ਹਾਏ ਹਾਏ ਉਹਦਾ ਉਹਨਾਂ ਦਾ ਕੁਛ ਨਹੀਂ ਹੋਣਾ ਜਿਹਨਾਂ ਨੇ ਮੈਨੂੰ ਮਾਰਨਾ। ਸੋ ਵਿਰਲੇ ਹੀ ਬੰਦੇ ਨੇ ਅੱਜ ਵੀ ਜਿਹੜੇ ਹੱਕ ਸੱਚ ਦੀ ਗੱਲ ਕਰਦੇ ਆ, ਜਿਹਨਾਂ ਨੂੰ ਇਸ ਧਰਤੀ ਉੱਤੇ ਆਉਣ ਦਾ ਆਪਦਾ ਪਤਾ ਹੈਗਾ ਕਿ ਜਾਣਾ ਤਾਂ ਹੈਗਾ, ਪਰ ਜਾਣ ਤੋਂ ਪਹਿਲਾਂ ਇਸ ਧਰਤੀ ਉੱਤੇ ਲੋਕਾਂ ਨੂੰ ਇਹ ਦੱਸ ਕੇ ਜਾਈਏ ਕਿ ਬੰਦੇ ਬੰਦੇ ਹੀ ਹੁੰਦੇ ਨੇ, ਪਰ ਬਹੁਤੇ ਲੋਕ ਵਿਚਾਰੇ ਹਾਲਾਤਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਢਹਿ ਢੇਰੀ ਹੋ ਜਾਂਦੇ ਨੇ, ਤੇ ਉਹ ਫਿਰ ਜਿਹੜਾ ਮਨੁੱਖਤਾ ਦਾ ਸਾਰਾ ਦਰਦ ਵਾ ਉਹ ਅੰਦਰ ਲੈ ਕੇ ਵਿਚਾਰੇ ਝੋਰਾ ਖਾ ਲੈਂਦੇ ਆ। ਪਿੰਡਾਂ 'ਚ ਜਾਈਏ, ਬਜ਼ੁਰਗ ਬਿਰਧ ਮਾਪੇ ਵਿਚਾਰੇ ਜਿਹਨਾਂ ਦੇ ਜਿਹਨਾਂ ਨੇ ਜਦੋਂ ਗੱਲ ਕਰਦੇ ਆ ਉਹ ਰੋਂਦੇ ਨੇ ਕਿ ਸਾਨੂੰ ਪਤਾ ਕਿ ਫਲਾਣਾ ਕੁਣ ਸੀ ਆ ਸਾਡਾ ਇਸ ਤਰ੍ਹਾਂ ਹੋ ਗਿਆ, ਉਹਨੇ ਮਾਰੇ ਆ ਸਾਡਾ ਮੁੰਡਾ, ਅਸੀਂ ਕਰੀਏ ਕੀ? ਇਹ ਜਿਹੜਾ ਸਿਸਟਮ ਆ ਇਹ ਕਿਸੇ ਪਾਸੇ ਇਨਸਾਫ਼ ਨਹੀਂ ਦਿੰਦਾ। ਸੋ ਇਨਸਾਫ਼ ਵਾਲੀ ਚੀਜ਼ ਤਾਂ ਇੰਡੀਆ 'ਚ ਇੱਥੇ ਨਾਮੁਮਕਿਨ ਹੈ, ਜੇ ਇੱਥੇ ਕੋਈ ਇਨਸਾਫ਼ ਨਸੂਬ ਨਹੀਂ ਇਹ ਸਾਰੀ ਡਰਾਮੇਬਾਜ਼ੀ ਚੱਲੀ ਜਾਂਦੀ। ਜੀ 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 ਬਹੁਤ ਬਹੁਤ ਧੰਨਵਾਦ ਕੁਮਾਨ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਾਰੀ ਗੱਲਬਾਤ ਤੁਸੀਂ ਸੁਣੀ ਹੈ, ਭਾਈ ਸਰਬਜੀਤ ਸਿੰਘ ਘੁਮਾਣ ਨੇ ਜੋ ਆਪਣੇ ਜਿਹੜੇ ਵਿਚਾਰ ਨੇ ਉਹ ਰੱਖੇ ਨੇ, ਉਹਨਾਂ ਦਾ ਨਿਚੋੜ ਇਹੀ ਨਿਕਲਦਾ ਹੈ ਕਿ ਇਸ ਭਾਰਤੀ ਸਟੇਟ ਦੇ ਵਿੱਚ ਸਿੱਖਾਂ ਦੇ ਨਾਲ ਜੋ ਜ਼ੁਲਮ ਹੋਏ ਨੇ ਉਹ ਜ਼ੁਲਮ ਕਰਨ ਵਾਲੇ ਜ਼ਾਲਮਾਂ ਨੂੰ ਕਦੇ ਸਜ਼ਾ ਨਹੀਂ ਮਿਲਣੀ, ਨਾ ਪੁਲਿਸ ਨੇ ਕੋਈ ਚੱਜ ਦਾ ਜਿਹੜਾ ਹੈਗਾ ਉਹ ਕਾਰਵਾਈ ਕਰਨੀ ਹੈ, ਅਤੇ ਅਦਾਲਤਾਂ ਨੇ ਜੇ ਪੁਲਿਸ ਕਰਦੀ ਵੀ ਹੈ ਤਾਂ ਅਦਾਲਤਾਂ ਬਚਾ ਲੈਣਗੀਆਂ, ਅਤੇ ਸਰਕਾਰਾਂ ਤਾਂ ਸਿਰ ਦੇ ਉੱਤੇ ਖੜੀਆਂ ਹੀ ਨੇ ਉਹਨਾਂ ਦੇ, ਉਹਨਾਂ ਨੂੰ ਛਤਰੀਆਂ ਕਰਨ ਦੇ ਲਈ। ਸੋ ਮੁਹੰਮਦ ਮੁਸਤਫਾ 1985 ਬੈਚ ਦੇ IPS ਅਧਿਕਾਰੀ ਨੇ, ਸਾਬਕਾ DGP ਮੁਸਤਫਾ 2017 ਦੀਆਂ ਚੋਣਾਂ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਕਰੀਬੀ ਅਧਿਕਾਰੀਆਂ 'ਚੋਂ ਮੰਨੇ ਜਾਂਦੇ ਨੇ, ਅਤੇ ਮੁਸਤਫਾ ਨੂੰ ਪੂਰਾ ਯਕੀਨ ਸੀ ਕਿ ਕੈਪਟਨ ਸਰਕਾਰ ਵੇਲੇ DGP ਬਣ ਜਾਣਗੇ। ਉਹਨਾਂ ਨੇ ਥੋੜ੍ਹੀ ਲੜਾਈ ਵੀ ਲੜੀ ਪਰ ਆਖਿਰਕਾਰ ਦਿਨਕਰ ਗੁਪਤਾ ਨੇ ਜਿਹੜੇ ਉਹ ਬਾਜ਼ੀ ਮਾਰ ਗਏ, ਅਤੇ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਸੁਰੇਸ਼ ਅਰੋੜਾ ਨੂੰ ਨਿਯੁਕਤ ਕੀਤਾ ਸੀ ਜੋ ਸਾਬਕਾ ਅਕਾਲੀ BJP ਸਰਕਾਰ ਵੇਲੇ ਵੀ DGP ਸਨ, ਅਤੇ ਉਹਨਾਂ ਨੂੰ ਹੀ ਅੱਗੇ ਜਿਹੜਾ ਐਕਸਟੈਂਡ ਕੀਤਾ ਗਿਆ ਸੀ, ਅਤੇ ਅਰੋੜਾ ਤੋਂ ਬਾਅਦ ਦਿਨਕਰ ਗੁਪਤਾ ਨੂੰ ਲਾ ਦਿੱਤਾ ਗਿਆ। ਹਾਲਾਂਕਿ ਦਿਨਕਰ ਗੁਪਤਾ ਮੁਹੰਮਦ ਮੁਸਤਫਾ ਤੋਂ ਕਾਫੀ ਜੂਨੀਅਰ ਅਧਿਕਾਰੀ ਸਨ, ਯਾਨੀ ਕਿ ਉਹਨਾਂ ਦਾ ਰੈਂਕ ਬਣਦਾ ਨਹੀਂ ਸੀ, ਜਿਵੇਂ ਬਾਦਲਾਂ ਨੇ ਸੁਮੇਧ ਸੈਣੀ ਨੂੰ ਲਾਇਆ ਸੀ, ਸੀਨੀਓਰਿਟੀ ਨੂੰ ਛੱਡ ਕੇ ਜੂਨੀਅਰ ਅਧਿਕਾਰੀ ਨੂੰ DGP ਲਾਤਾ ਸੀ, ਉਵੇਂ ਹੀ ਕੈਪਟਨ ਸਰਕਾਰ ਨੇ ਵੀ ਸੀਨੀਅਰ ਮੁਹੰਮਦ ਮੁਸਤਫਾ ਨੂੰ ਛੱਡ ਕੇ ਜੂਨੀਅਰ ਦਿਨਕਰ ਗੁਪਤਾ ਨੂੰ ਇਹ ਅਹੁਦਾ ਦੇ ਕੇ ਨਿਵਾਜ਼ ਦਿੱਤਾ ਸੀ। 2018 ਦੇ ਵਿੱਚ ਸੀਨੀਅਰ IPS ਅਫਸਰ ਮੁਹੰਮਦ ਮੁਸਤਫਾ ਨੇ ਸਪੈਸ਼ਲ ਟਾਸਕ ਫੋਰਸ ਦੇ DGP ਦਾ ਅਹੁਦਾ ਵੀ ਸਾਂਭਿਆ ਸੀ। ਸੋ ਨਵਜੋਤ ਸਿੰਘ ਸਿੱਧੂ ਨੂੰ ਸਲਾਹਕਾਰੀ ਦੀ ਪੇਸ਼ਕਸ਼ ਤੇ ਜਵਾਬ ਦੇਣ ਦੇ ਮਸਲੇ ਦੇ ਵਿੱਚ ਮੁਹੰਮਦ ਮੁਸਤਫਾ ਨੇ ਇਹ ਵੀ ਕਿਹਾ ਕਿ ਨਵਜੋਤ ਸਿੰਘ ਸਿੱਧੂ ਨੇ ਮੇਰੇ ਬਾਰੇ ਇੰਨਾ ਸੋਚਿਆ, ਮੈਂ ਇਹ ਸੋਚ ਕੇ ਹੀ ਬਹੁਤ ਖੁਸ਼ ਹਾਂ, ਪਰ ਜਦੋਂ ਅਗਲੀ ਸਰਕਾਰ ਬਣੇਗੀ, ਨਵਜੋਤ ਸਿੰਘ ਸਿੱਧੂ ਜੇ ਮੁੱਖ ਮੰਤਰੀ ਬਣਨਗੇ, ਤਾਂ ਮੈਂ ਉਹਨਾਂ ਨੂੰ ਆਪਣੀਆਂ ਸੇਵਾਵਾਂ ਜ਼ਰੂਰ ਦੇਵਾਂਗਾ, ਯਾਨੀ ਕਿ ਮੁਹੰਮਦ ਮੁਸਤਫਾ ਨੂੰ ਕੋਈ ਹੋਰ ਝਾਕ ਹੋ ਸਕਦੀ ਹੈ। ਕਹਿੰਦੇ ਸਿੱਧੂ ਇੱਕ ਇਮਾਨਦਾਰ ਵਿਅਕਤੀ ਨੇ ਅਤੇ ਮੈਂ ਉਹਨਾਂ ਨੂੰ ਆਪਣੀਆਂ ਸਲਾਹਾਂ ਜ਼ਰੂਰ ਦੇਵਾਂਗਾ, ਅਤੇ ਜਦੋਂ ਕਾਂਗਰਸ ਸੂਬੇ ਦੇ ਪ੍ਰਧਾਨ ਬਣੇ ਨੇ ਸਿੱਧੂ, ਉਦੋਂ ਵੀ ਮੈਂ ਰਾਹੁਲ ਗਾਂਧੀ ਨੂੰ ਉਹਨਾਂ ਨੇ ਰਾਹੁਲ ਗਾਂਧੀ ਨੂੰ ਕਹਿ ਕੇ ਮੇਰੇ ਲਈ ਅਹੁਦਾ ਰੱਖਣ ਦੀ ਪੇਸ਼ਕਸ਼ ਕੀਤੀ ਸੀ, ਪਰ ਮੈਂ ਉਹ ਸਵੀਕਾਰ ਨਹੀਂ ਕੀਤੀ। ਮੁਸਤਫਾ ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਮੈਨੂੰ ਸੁਪਰਸੀਡ ਕੀਤਾ, ਕਿਸੇ ਹੋਰ ਨੂੰ DGP ਬਣਾਇਆ, ਜਦਕਿ ਕੈਪਟਨ ਦੇ ਨਾਲ ਮੇਰੀ ਪਿਛਲੇ 12 ਸਾਲ ਤੋਂ ਦੋਸਤੀ ਸੀ। ਸੋ ਆਪਣਾ ਦੁੱਖੜਾ ਜਿਹੜਾ ਰੋਇਆ ਹੈ ਅਤੇ ਕੈਪਟਨ ਦੇ ਨਾਲ ਜਿਹੜਾ ਰੰਜ ਸੀ ਉਹ ਸ਼ਾਇਦ ਉਹਨਾਂ ਨੇ ਸਿੱਧੂ ਦੇ ਨਾਲ ਕੱਢ ਦਿੱਤਾ। ਪ੍ਰਾਈਮ ਟਾਈਮ ਦੇ ਵਿੱਚ ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।